हाँ जी दोस्तों, विश्वकर्मा दलबा यूट्यूब चैनल ਤੁਹਾਡਾ स्वागत है। लो जी दोस्तों, ਅੱਜ ਤੁਹਾਨੂੰ ਦਿਖਾਵਾਂਗੇ ਜੀ ਈਸਰ ਦੀ 767 ਕੰਬਾਈਨ ਤੇ ਜਿਨ੍ਹਾਂ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਉਹ ਚੈਨਲ ਸਬਸਕ੍ਰਾਈਬ ਕਰ ਲੈਣ ਜੀ, ਕਿਉਂਕਿ ਨਵੀਂ ਆ ਰਹੀ ਮਸ਼ੀਨ ਜਾਣਕਾਰੀ ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਮਿਲਦੀ ਹੈ। ਲਓ ਜੀ ਦੋਸਤੋ, ਅੱਜ ਦਿਖਾਵਾਂਗੇ ਕੰਬਾਈਨ ਦਾ ਫੁੱਲ ਰਿਵਿਊ। ਤੇ ਈਸਰ 767 ਤੇ ਦੋਸਤੋ ਕਟਰ ਦੀ ਗੱਲ ਕਰਾਂ ਤਾਂ ਬਹੁਤ ਸੋਹਣਾ ਕਟਰ ਲੱਗਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ।
ਈਸਰ ਦੀ 767 ਕੰਬਾਈਨ ਹਾਰਵੈਸਟਰ ਕੰਬਾਈਨ ਜੋ ਇੱਕ ਬਹੁਤ ਸੋਹਣੀ ਦਿੱਖ ਵਿੱਚ ਹੈ। ਤੇ ਲਓ ਜੀ ਦੋਸਤੋ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ ਤੇ ਨਵੀਂ ਆ ਰਹੀ ਮਸ਼ੀਨਾਂ ਦੀ ਜਾਣਕਾਰੀ ਲਈ ਵਿਸ਼ਕਰਮਾ ਦਲੱਭਾ YouTube ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਤੇ ਦੋਸਤੋ ਈਸਰ ਦੇ ਕੰਬਾਈਨ ਨੰਬਰ ਤੁਹਾਨੂੰ ਨੀਚੇ ਦੇ ਦਿੰਦਾ, ਤੁਸੀਂ ਇਹਨਾਂ ਕੰਟੈਕਟ ਕਰ ਸਕਦੇ ਹੋ। ਇੱਕ ਵਾਰ ਮੈਂ ਵੀਡੀਓ ਇਹ ਵੀ ਦਿਖਾ ਦਿੰਦਾ, ਤੁਸੀਂ ਇਹ ਵੀ ਨੰਬਰ ਨੋਟ ਕਰ ਲਓ ਤੇ ਇਹਨਾਂ ਦੇ ਕਾਲ ਕਰ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ ਤੇ ਵਿਸ਼ਕਰਮਾ ਦਲੱਭਾ YouTube ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਨਵੀਂ ਮਸ਼ੀਨ ਠੀਕ ਹੈ ਜੀ, ਨਵੀਂ ਮਸ਼ੀਨ ਜਾਣਕਾਰੀ ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਮਿਲਦੀ ਆ। ਧੰਨਵਾਦ ਜੀ।